13-14 ਸਾਲਾਂ ਦੇ ਜਵਾਕਾਂ ਨੇ रल के एक 40-45 साल के बंदे का बड़ी बेरहमी नाल कतल किया। कहानी है जी वाशिंगटन एवरेट की, जिथे 40-45 साल का जैरी हेमन आपकी माँ एवलिन के नाल रहिंदा सी ते इहदी माँ नूं अल्जाइमर की बीमारी सी ते ओह हर टाइम व्हील चेयर ते ही रहिंदी सी। ये आपकी माँ की देखभाल लई एक नर्स के तौर पर औरत नूं रख लैंदा जिहदा नाम सी बाबरा ओपल। ਇਹਦੇ 3-4 ਜਵਾਕ ਸੀ ਤੇ ਇਹਨਾਂ ਦੇ ਘਰੇ ਜਵਾਕਾਂ ਦੇ ਨਾਲ ਹੀ ਰਹਿਣ ਲੱਗ ਜਾਂਦੀ ਆ। ਜੈਰੀ ਨੇ ਇਹਨੂੰ ਰਹਿਣ ਦੀ ਜਗ੍ਹਾ ਦੇ ਦਿੱਤੀ ਸੀ, ਚੰਗੀ ਤਨਖਾਹ ਦਿੰਦਾ ਸੀ, ਜਵਾਕਾਂ ਦਾ ਵੀ ਖਿਆਲ ਰੱਖਦਾ ਸੀ ਵਧੀਆ। ਫਿਰ ਜੈਰੀ ਹੈਮਨ ਨੂੰ ਕੈਂਸਰ ਹੋ ਜਾਂਦਾ ਤੇ ਇਹਦਾ ਇੱਕ ਮੁੰਡਾ ਸੀ ਗ੍ਰੈਗ ਹੈਮਨ, ਉਹ ਇਹ ਤੋਂ ਕਾਫੀ ਦੂਰ ਰਹਿੰਦਾ ਸੀ ਤੇ ਉਹਨੂੰ ਫੋਨ ਲਾ ਕੇ ਦੱਸ ਦਿੰਦਾ ਕਿ ਮੈਨੂੰ ਤਾਂ ਕੈਂਸਰ ਹੋ ਗਿਆ ਹੈ। ਤੇ ਉਹਦਾ ਮੁੰਡਾ ਤੇ ਇਹਦੇ ਘਰ ਵਾਲੀ ਥੋੜ੍ਹੇ ਕੁ ਦਿਨਾਂ ਬਾਅਦ ਇੱਥੇ ਘਰੇ ਆ ਜਾਂਦੇ ਆ। ਜਦੋਂ ਘਰੇ ਆ ਕੇ ਦਿੰਦੇ ਆ ਤਾਂ ਘਰ ਨੂੰ ਚਾਰੇ ਪਾਸਿਓਂ ਜਿੰਦੇ ਲੱਗੇ ਪਏ ਸੀ। ਸਾਰੇ ਖਿੜਕੀਆਂ ਦਰਵਾਜ਼ੇ ਚੈੱਕ ਕਰਦਾ, ਸਾਰੇ ਬੰਦ ਸੀ ਤੇ ਇੱਕ ਖਿੜਕੀ ਖੁੱਲੀ ਸੀ। ਉਹ ਉੱਥੋਂ ਦੀ ਅੰਦਰ ਜਾਂਦਾ ਤੇ ਅੰਦਰ ਦੇਖਦਾ ਉੱਥੇ ਕੋਈ ਸਮਾਨ ਹੀ ਨਹੀਂ ਹੁੰਦਾ, ਟੀਵੀ ਸੋਫਾ ਵਗੈਰਾ ਹੋਰ ਚੀਜ਼ਾਂ, ਸਾਰਾ ਘਰ ਖਾਲੀ ਹੁੰਦਾ। ਥੋੜਾ ਅੱਗੇ ਵੱਧਦਾ ਤੇ ਦੇਖਦਾ ਹੈ ਇਹਦੀ ਦਾਦੀ ਐਵਲਿਨ ਜਿਹੜੀ ਵੀਲ ਚੇਅਰ ਤੇ ਸੀ, ਉਹ ਵਿਚਾਰੀ ਇੱਕ ਟੇਬਲ ਤੇ ਬੈਠੀ ਅਖਬਾਰਾਂ ਦੇ ਟੁਕੜੇ ਖਾਈ ਜਾਂਦੀ ਸੀ। ਘਰੇ ਕੋਈ ਖਾਣ ਦਾ ਸਮਾਨ ਨਹੀਂ ਸੀ, ਸਾਰਾ ਘਰ ਖਾਲੀ ਸੀ। ਤੇ ਜਦੋਂ ਇਹ ਥੋੜਾ ਗੌਰ ਨਾਲ ਦੇਖਦਾ ਹੈ ਤੇ ਇਹਦੀ ਦਾਦੀ ਦੀ ਵੀਲ ਚੇਅਰ ਦੇ ਉੱਤੇ ਖੂਨ ਲੱਗਿਆ ਹੁੰਦਾ। ਫਿਰ ਜਦੋਂ ਚਾਰੇ ਪਾਸੇ ਇਹਦੀ ਨਿਗਾਹ ਜਾਂਦੀ ਤੇ ਉੱਥੇ ਖੂਨ ਦੇ ਛਿੱਟੇ ਦਿੰਦੇ ਇਹਨੂੰ ਚਾਰੇ ਪਾਸੇ, ਤੇ ਪਿਓ ਇਹਦਾ ਇਹਨੂੰ ਦਿੰਦਾ ਨਹੀਂ ਉੱਥੇ। ਇਹਦੀ ਦਾਦੀ ਬੋਲ ਨਹੀਂ ਸਕਦੀ ਸੀ, ਬਸ ਇਹਨੂੰ ਦੇਖ ਕੇ ਰੋਣ ਲੱਗ ਜਾਂਦੀ ਹੈ। ਫਿਰ ਗ੍ਰੈਗ ਘਬਰਾ ਜਾਂਦਾ ਤੇ ਪੁਲਿਸ ਨੂੰ ਫੋਨ ਲਾ ਦਿੰਦਾ। ਜਦੋਂ ਪੁਲਿਸ ਆ ਕੇ ਦਿੰਦੀ ਆ ਤੇ ਚਾਰੇ ਪਾਸੇ ਕੰਧਾਂ ਤੇ, ਟੇਬਲ ਤੇ, ਉੱਪਰ ਸੀਲਿੰਗ ਛੱਤ ਤੇ, ਫੈਨ ਤੇ, ਚਾਰੇ ਪਾਸੇ ਖੂਨ ਹੀ ਖੂਨ ਮਿਲਦਾ ਜੀ, ਖੂਨ ਦੇ ਛਿੱਟੇ। ਤੇ ਘਰ ਦਾ ਮਾਲਕ ਜੈਰੀ ਹੈਮਨ ਘਰੋਂ ਗਾਇਬ ਸੀ। ਹੁਣ ਪੁਲਿਸ ਨੂੰ ਸਮਝ ਨਹੀਂ ਆਉਂਦੀ ਸੀ ਵੀ ਉਹਨੂੰ ਜ਼ਖਮੀ ਕੀਤਾ ਗਿਆ ਹੈ ਜਾਂ ਮਾਰ ਦਿੱਤਾ ਹੈ, ਕੋਈ ਸਮਝ ਨਹੀਂ ਆਉਂਦੀ ਸੀ, ਕੁਝ ਪਤਾ ਨਹੀਂ ਲੱਗਦਾ ਸੀ। 1-2 ਦਿਨ ਲੱਗ ਜਾਂਦੇ ਆ ਇਹਨੂੰ ਲੱਭਦਿਆਂ ਨੂੰ ਤੇ ਕਦੋਂ ਮਿਲਦਾ ਨਹੀਂ। ਤੇ ਫਿਰ 1-2 ਦਿਨਾਂ ਬਾਅਦ ਇੱਕ ਕਿਤੇ ਦੂਰ ਥੋੜ੍ਹੀ ਜਿਹੀ ਉਸੇ ਸ਼ਹਿਰ ਦੇ ਵਿੱਚ ਇੱਕ ਐਕਸੀਡੈਂਟ ਹੋ ਜਾਂਦਾ ਗੱਡੀਆਂ ਦਾ। ਜਦੋਂ ਉਹ ਐਕਸੀਡੈਂਟ ਵਾਲਾ ਕੇਸ ਪੁਲਿਸ ਕੋਲੇ ਜਾਂਦਾ, ਉਦੋਂ ਐਕਸੀਡੈਂਟ ਵਾਲਾ ਟਰੱਕ ਪੁਲਿਸ ਜਾ ਕੇ ਦਿੰਦੀ ਆ ਤੇ ਉਹ ਜੈਰੀ ਹੈਮਨ ਦੇ ਨਾਂ 'ਤੇ ਉਹਦੇ ਕਾਗਜ਼ ਸੀ। ਤੇ ਉੱਥੇ ਜਦੋਂ ਘਰੇ ਉਹ ਜਾਂਦੇ ਆ ਤੇ ਉੱਥੇ ਉਹਨਾਂ ਨੂੰ ਮਿਲ ਜਾਂਦੀ ਆ ਬਾਬਰਾ ਓਪਲ, ਜਿਹੜੀ ਕਿ ਇਹਨਾਂ ਦੀ ਨਰਸ ਰੱਖੀ ਹੋਈ ਸੀ। ਉੱਥੇ ਹੀ ਕਿਸੇ ਮੋਟਲ ਦੇ ਵਿੱਚ ਕਿਰਾਏ 'ਤੇ ਰਹਿੰਦੇ ਸੀ। ਉਹਦੇ ਸਾਰੇ ਨਿਆਣੇ ਉਹਦੇ ਕੋਲੇ ਸੀ। ਪੁਲਿਸ ਉਹਨੂੰ ਪੁੱਛਦੀ ਆ ਵੀ ਤੂੰ ਤਾਂ ਜੈਰੀ ਦੇ ਘਰੇ ਨਰਸ ਸੀ, ਤੂੰ ਉਹਨੂੰ ਛੱਡ ਕੇ ਕਾਹਤੋਂ ਭੱਜਿਆ ਸੀ? ਤੂੰ ਉਹਦਾ ਸਾਰਾ ਸਮਾਨ ਵੀ ਉੱਥੇ ਗਾਇਬ ਆ ਸਾਰਾ, ਤੇ ਨਾ ਜੈਰੀ ਲੱਭਦਾ, ਤੂੰ ਉਹਨੂੰ ਪਤਾ ਹੋਊ ਜੈਰੀ ਦੱਸ ਕਿੱਥੇ ਆ। ਇਹ ਬਾਬਰਾ ਅੱਗੋਂ ਕੁਝ ਦੱਸਦੀ ਨਹੀਂ ਤੇ ਪੁਲਿਸ ਨੂੰ ਕਹਿੰਦੀ ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਉਹਨੂੰ ਘਰੇ ਛੱਡ ਕੇ ਆਈ ਸੀ, ਉਹ ਆਪਦੀ ਮਾਂ ਦੀ ਦੇਖਭਾਲ ਕਰਦਾ ਸੀ ਤੇ ਉਹਨੇ ਸਾਨੂੰ ਕੰਮ ਤੋਂ ਕੱਢਤਾ ਤੇ ਹੁਣ ਅਸੀਂ ਇੱਥੇ ਕਿਰਾਏ 'ਤੇ ਰਹਿੰਦੇ ਹਾਂ ਤੇ ਅਸੀਂ ਤਾਂ ਕੋਈ ਘਰ ਵੀ ਲੱਭਦੇ ਫਿਰਦੇ ਹਾਂ, ਚਾਹੋ ਤਾਂ ਸਾਡੀ ਗੱਡੀ ਦੇਖ ਸਕਦੇ। ਜਦੋਂ ਉਹ ਗੱਡੀ ਦਿੰਦੇ ਆ ਤੇ ਅੰਦਰ ਵਾਕਈ ਇਹਦਾ ਘਰੇਲੂ ਸਮਾਨ, ਲੀੜੇ ਕੱਪੜੇ, ਹੋਰ ਲੈਟਰਮ ਪਟਰਮ ਸਾਰਾ ਉੱਥੇ ਪੈਕ ਕੀਤਾ ਵਾ ਸੀ ਗੱਡੀ ਦੇ ਵਿੱਚ। ਉਹ ਲੱਗਦਾ ਹੀ ਸੀ ਕਿ ਕਿਸੇ ਘਰ ਦੇ ਵਿੱਚ ਸ਼ਿਫਟ ਹੋਣਗੇ, ਪਰ ਪੁਲਿਸ ਨੂੰ ਇਹਦੇ ਉੱਤੇ ਸ਼ੱਕ ਸੀ। ਪੁਲਿਸ ਇਹਨੂੰ ਪੁੱਛ-ਗਿੱਛ ਲਈ ਥਾਣੇ ਲੈ ਜਾਂਦੀ ਹੈ। ਇੱਥੇ ਜਿਹੜਾ ਗੱਡੀ ਦਾ ਡਰਾਈਵਰ ਸੀਗਾ, ਜਿਹੜਾ ਇਹਦੀ ਗੱਡੀ ਚਲਾਉਂਦਾ ਸੀ, ਜੈਫ ਗਰੋਡ, ਉਹ ਘਰੇ ਰਹਿ ਪੈਂਦਾ ਬੱਚਿਆਂ ਕੋਲੇ। ਇਹਨੂੰ ਜਦੋਂ ਪੁਲਿਸ ਸਟੇਸ਼ਨ ਲਿਜਾਇਆ ਜਾਂਦਾ, ਉੱਥੇ ਤੋਂ ਪੁੱਛਿਆ ਜਾਂਦਾ ਤੇ ਇਹ ਮੰਨਦੀ ਨਹੀਂ। ਇਹਨੂੰ 2-3 ਦਿਨ ਪੁਲਿਸ ਨੂੰ ਭਕਾਈ ਕਰਾਉਂਦੀ ਰਹਿੰਦੀ ਆ, ਕਹਿੰਦੀ ਮੈਨੂੰ ਤਾਂ ਪਤਾ ਹੀ ਕੁਛ ਨਹੀਂ, ਮੈਂ ਤਾਂ ਉਹਨੂੰ ਘਰੇ ਛੱਡ ਕੇ ਆਈ ਸੀ, ਬਸ ਇਸੇ ਗੱਲ 'ਤੇ ਅੜੀ ਰਹਿੰਦੀ ਹੈ। ਤੇ ਪੁਲਿਸ ਨੂੰ ਸ਼ੱਕ ਇਹਦੇ 'ਤੇ ਸੀ। ਫਿਰ ਉਹਨਾਂ ਨੂੰ ਕੋਈ ਰਾਹ ਨਹੀਂ ਲੱਭਦਾ। ਉਹ ਫਿਰ ਇਹਦੇ ਜਿਹੜੇ ਬੱਚੇ ਸੀ ਉਹਨਾਂ ਨੂੰ ਵੀ ਚੱਕ ਲਿਆਉਂਦੇ ਪੁਲਿਸ ਸਟੇਸ਼ਨ ਪੁੱਛ-ਗਿੱਛ ਲਈ। ਉਹਨਾਂ ਜਵਾਕਾਂ ਤੋਂ ਜਦੋਂ ਅਲੱਗ ਕਮਰੇ 'ਚ ਭਾ ਕੇ ਪੁੱਛਿਆ ਜਾਂਦਾ ਤੇ ਉਹਦੀ ਜਿਹੜੀ 7 ਸਾਲਾਂ ਦੀ ਕੁੜੀ ਸੀ ਛੋਟੀ, ਉਹ ਦੱਸਦੀ ਆ ਕਿ ਜੈਰੀ ਹੈਮਨ ਤਾਂ ਮਰ ਗਿਆ। ਉਹ ਇੰਨੀ ਗੱਲ ਕਹਿੰਦੀ ਆ। ਤੇ ਬਾਅਦ ਦੇ ਵਿੱਚੋਂ ਜਿਹੜਾ ਉਹਦਾ 11 ਸਾਲਾਂ ਦਾ ਮੁੰਡਾ ਸੀ, ਉਹ ਪੁਲਿਸ ਨੂੰ ਕਹਿੰਦਾ ਮੈਂ ਜਾਣਦਾ ਹੈ ਵੀ ਜਿੱਥੇ ਉਹਦੀ ਲਾਸ਼ ਪਈ ਆ, ਜਿੱਥੇ ਉਹਨੂੰ ਅਸੀਂ ਮਾਰ ਕੇ ਛੱਡਿਆ ਹੈ। ਪੁਲਿਸ ਉੱਥੇ ਜਾਂਦੀ ਆ ਜੀ। ਉੱਥੇ ਜਾ ਕੇ ਦਿੰਦੇ ਆ ਜੈਰੀ ਦੀ ਲਾਸ਼ ਪਈ ਹੁੰਦੀ ਆ, ਕੋਲੇ ਇੱਕ ਬੇਸਬਾਲ ਪਿਆ ਸੀ ਜਿਹਦੇ ਨਾਲ ਜੈਰੀ ਨੂੰ ਮਾਰਿਆ ਕੁੱਟਿਆ ਸੀ, ਤੇ ਹੋਰ ਵੀ ਚੀਜ਼ਾਂ ਮਿਲਦੀਆਂ ਹੈ। ਜੈਰੀ ਦੇ ਮੂੰਹ ਦੇ ਉੱਤੇ ਉਹਨਾਂ ਨੇ ਤੇਜ਼ਾਬ ਪਾਇਆ ਸੀ, ਉਹਦੀਆਂ ਬੋਤਲਾਂ ਵਗੈਰਾ ਸਾਰਾ ਕੁਝ ਮਿਲਦਾ ਉੱਥੋਂ। ਤੇ ਇਹਨੂੰ ਕਤਲ ਕੀਤੇ ਨੂੰ ਐਂ ਲੱਗਦਾ ਸੀ ਜਿਵੇਂ ਹਫ਼ਤਾ 10 ਦਿਨ ਹੋ ਗਏ ਹੋਣ। ਫਿਰ ਜਦੋਂ ਬਾਬਰਾ ਨੂੰ ਕਾਫੀ ਸਖਤੀ ਨਾਲ ਪੁੱਛਿਆ ਜਾਂਦਾ ਤਾਂ ਮੰਨਦੀ ਨਹੀਂ, ਕਹਿੰਦੀ ਇਹ ਕਤਲ ਮੈਂ ਤਾਂ ਕੀਤਾ ਨਹੀਂ, ਪਰ ਮੈਨੂੰ ਪਤਾ ਹੈ ਕੀਤਾ ਕਿਹਨੇ। ਉਹ ਨਾਂ ਲੈ ਦਿੰਦੀ ਆ ਜੈਫ ਗਰੂਡ ਦਾ। ਇਹ ਕਹਿੰਦੀ ਮੇਰੀ ਕੁੜੀ ਹੈਦਰ ਦਾ ਇਹ ਬॉयਫ੍ਰੈਂਡ ਆ। ਤੇ ਜਿਹੜਾ ਜੈਰੀ ਸੀ, ਇਹ ਜਦੋਂ ਅਸੀਂ ਇਹਦੇ ਘਰੇ ਰਹਿੰਦੇ ਸੀ ਤਾਂ ਇਹ ਸਾਨੂੰ ਕਾਫੀ ਮੰਦਾ ਚੰਗਾ ਬੋਲਦਾ ਹੁੰਦਾ ਸੀ, ਸਾਨੂੰ ਗਾਲਾਂ ਗੂਲਾਂ ਕੱਢਦਾ ਸੀ ਸ਼ਰਾਬ ਪੀ ਕੇ।
ਤੇ ਮੇਰੀ ਕੁੜੀ ਨੇ ਆਪਦੇ ਬॉयਫ੍ਰੈਂਡ ਜੈਫ ਨੂੰ ਦੱਸਤਾ ਵੀ ਇਹ ਸਾਨੂੰ ਐਂ ਕਰਕੇ ਗਾਲਾਂ ਗੂਲਾਂ ਕੱਢਦਾ, ਸਾਨੂੰ ਮੰਦਾ ਚੰਗਾ ਬੋਲਦਾ। ਤੇ ਉਹਨੂੰ ਕਹਿੰਦੀ ਗੁੱਸਾ ਆਇਆ ਇਸ ਗੱਲ ਦਾ, ਤੇ ਉਹਨੇ ਆਪਦੇ ਯਾਰਾਂ ਦੋਸਤਾਂ ਨੂੰ ਬੁਲਾ ਕੇ ਤੇ ਇਹਨੂੰ ਮਾਰਤਾ ਤੇ ਫਿਰ ਉੱਥੇ ਛੱਡਿਆ। ਫਿਰ ਪੁਲਿਸ ਚੱਕ ਲਿਆਉਂਦੀ ਆ ਜੈਫ ਗਰੂਟ ਨੂੰ। ਜਦੋਂ ਜੈਫ ਗਰੂਟ ਨੂੰ ਪੁੱਛਦੇ ਆ ਤਾਂ ਉਹਦੇ ਬਿਆਨ ਕੁਝ ਹੋਰ ਸੀ। ਉਹ ਕਹਿੰਦਾ ਮੈਂ ਇਹਨਾਂ ਦੇ ਘਰੇ ਜਾਂਦਾ ਹੁੰਦਾ ਸੀ, ਇਹ ਮੇਰੀ ਵਾਕਈ ਗਰਲਫ੍ਰੈਂਡ ਸੀ ਹੈਦਰ ਇਹਦੀ ਕੁੜੀ। ਤੇ ਇਹਦੀ ਮਾਂ ਬਾਬਰਾ ਮੈਨੂੰ ਕਹਿੰਦੀ ਹੁੰਦੀ ਸੀ ਵੀ ਤੂੰ ਜੈਰੀ ਨੂੰ ਮਾਰ ਦੇ, ਆਪਦੇ ਯਾਰਾਂ ਦੋਸਤਾਂ ਨੂੰ ਬੁਲਾ ਕੇ, ਇਹ ਸਾਨੂੰ ਤੰਗ ਕਰਦਾ, ਇੱਦਾਂ ਕਰਦਾ। ਤੇ ਇਹਨੇ ਕੁਛ ਇਹੋ ਜਿਹਾ ਲਾਲਚ ਦਿੱਤਾ ਸੀਗਾ। ਇਹਨਾਂ ਦੀ ਉਮਰ ਨਿਆਣੀ ਸੀ। ਇਹ ਕਹਿੰਦੀ ਵੀ ਉਸ ਤੋਂ ਬਾਅਦ ਤੂੰ ਮੇਰੀ ਕੁੜੀ ਦੇ ਨਾਲ, ਤੁਸੀਂ ਸਮਝ ਹੀ ਜਾਓ ਹੁਣ ਵੀ ਰਿਸ਼ਤੇ ਬਣਾ ਸਕਦਾ, ਤੂੰ ਮੇਰੀ ਕੁੜੀ ਦੇ ਨਾਲ ਸੌਂ ਸਕਦਾ। ਪਹਿਲਾਂ ਤਾਂ ਮੰਨਦਾ ਨਹੀਂ, ਡਰ ਜਾਂਦਾ, ਤੇ ਉਹ ਇਹਨੂੰ ਜ਼ੋਰ ਪਾਉਂਦੀ ਰਹਿੰਦੀ ਆ ਬਹੁਤ ਜ਼ਿਆਦਾ ਸਖਤੀ ਨਾਲ ਕਹਿੰਦੀ। ਤੇ ਹੁਣ ਉਮਰ ਨਿਆਣੀ ਸੀ ਤੇ ਉਹ ਮੰਨ ਜਾਂਦਾ। ਇੱਕ ਦਿਨ ਉਹ ਆਪਦੇ ਯਾਰਾਂ ਦੋਸਤਾਂ ਨੂੰ ਲਿਆ ਕੇ ਘਰੇ ਲੁਕਾ ਦਿੰਦਾ। ਤੇ ਜਦੋਂ ਜੈਰੀ ਆਉਂਦਾ, ਇਹ ਪਿੱਛੇ ਦੀ ਉਹਦੇ ਸਿਰ ਦੇ ਵਿੱਚ ਬੇਸਬਾਲ ਮਾਰਦੇ ਆ ਤੇ ਉਹਨੂੰ ਸਿੱਟ ਲੈਂਦੇ ਆ। ਫਿਰ ਇਹ ਡਰ ਵੀ ਜਾਂਦੇ ਆ। ਤੇ ਜਦੋਂ ਜੈਰੀ ਦਾ ਮੂੰਹ ਇਹਨਾਂ ਦੇ ਵੱਲ ਨੂੰ ਹੁੰਦਾ ਤੇ ਉਹਦੇ ਮੂੰਹ ਦੇ ਉੱਤੇ ਵੀ ਬੇਸਬਾਲ ਮਾਰਦੇ ਆ। ਫਿਰ ਜਿਹੜੀਆਂ ਇਹਦੀ ਕੁੜੀ ਸੀ ਹੈਦਰ ਤੇ ਉਹਦੀ ਦੋਸਤ ਸੀ ਇੱਕ ਮਰੀਅਮ, ਤੇ 2 ਮੁੰਡੇ ਹੋਰ ਸੀ ਛੋਟੇ ਉਮਰ ਦੇ। ਇਹਨਾਂ ਸਾਰਿਆਂ ਨੇ ਰਲ ਕੇ ਜੈਰੀ ਨੂੰ ਮਾਰਤਾ। ਫਿਰ ਇਹ ਸਾਰੇ ਜਾਣੇ ਗੱਡੀ ਲੈ ਕੇ ਜਾਂਦੇ ਆ ਜੰਗਲ ਦੇ ਵਿੱਚ, ਉਹਨੂੰ ਸਿੱਟ ਕੇ ਆਉਂਦੇ ਆ। ਉੱਥੇ ਉਹਦੇ ਉੱਤੇ ਤੇਜ਼ਾਬ ਪਾ ਕੇ ਆਉਂਦੇ ਆ, ਤੇ ਜਿਹੜਾ ਬੇਸਬਾਲ ਜਾਂ ਕੋਈ ਹੋਰ ਚੀਜ਼ਾਂ ਸੀ ਉਹ ਉੱਥੇ ਛੱਟੇ ਆਉਂਦੇ ਆ। ਫਿਰ ਜੈਫ ਦੇ ਬਿਆਨ ਤੋਂ ਬਾਅਦ ਪੁਲਿਸ ਇਹਨਾਂ ਸਾਰੇ ਜਵਾਕਾਂ ਨੂੰ ਤੇ ਬਾਬਰਾਂ ਨੂੰ ਅਰੈਸਟ ਕਰ ਲੈਂਦੀ ਹੈ। ਇਹਨਾਂ ਉੱਤੇ ਮੁਕੱਦਮਾ ਚੱਲਦਾ ਹੈ, ਤਰੀਕਾਂ ਪੈਂਦੀਆਂ ਕੋਰਟ ਕਚਹਿਰੀਆਂ ਦੇ ਵਿੱਚ। ਜਦੋਂ ਕੇਸ ਜਾਂਦਾ, ਇਹਦੇ ਬਾਰੇ ਨਿਊਜ਼ ਚੈਨਲਾਂ 'ਤੇ ਵੀ ਖਬਰਾਂ ਚੱਲਣ ਲੱਗ ਜਾਂਦੀਆਂ। ਤੇ ਕੋਰਟ ਦੇ ਵਿੱਚ ਜੈਫ ਇਹੀ ਦੱਸਦਾ ਹੈ ਕਿ ਬਾਬਰਾਂ ਨੇ ਮੈਥੋਂ ਕਰਵਾਇਆ ਹੈ, ਤੇ ਇਹਨੇ ਸਾਰੇ ਜਵਾਕਾਂ ਨੂੰ ਲਾਲਚ ਦਿੱਤਾ ਸੀ, ਕਿਸੇ ਨੂੰ ਪੈਸਿਆਂ ਦਾ, ਕਿਸੇ ਨੂੰ ਕੱਪੜਿਆਂ ਦਾ। ਤੇ ਜੈਫ ਕਹਿੰਦਾ ਮੈਨੂੰ ਇਹ ਕਹਿੰਦੀ ਸੀ ਮੈਂ ਤੈਨੂੰ ਗੱਡੀ ਲੈ ਕੇ ਦਊਂਗੀ, ਤੇ ਅਸੀਂ ਸਾਰੇ ਲਾਲਚ ਵਿੱਚ ਆ ਗਏ ਤੇ ਇਹ ਕੰਮ ਕਰਤਾ। ਤੇ ਇਹ ਬਾਬਰਾ ਕੋਰਟ ਦੇ ਵਿੱਚ ਕਹਿੰਦੀ ਆ ਕਿ ਜੈਰੀ ਬਹੁਤ ਬੁਰਾ ਬੰਦਾ ਸੀ। ਅਸੀਂ ਜਦੋਂ ਇਹਦੇ ਘਰੇ ਰਹਿੰਦੇ ਸੀ ਸਾਨੂੰ ਮੰਦਾ ਚੰਗਾ ਬੋਲਦਾ ਸੀ, ਮੇਰੀ ਕੁੜੀ ਨੂੰ ਕੁੱਟਦਾ ਮਾਰਦਾ ਸੀ। ਇਹਨੇ ਉਹਨੂੰ ਮਾਰਨ ਤੋਂ ਬਾਅਦ ਵੀ ਉਹਦੀ ਛਵੀ ਖਰਾਬ ਕੀਤੀ। ਪਰ ਜਿਹੜੇ ਜੈਰੀ ਦੇ ਯਾਰ ਦੋਸਤ ਸੀ, ਉਹਦੇ ਰਿਸ਼ਤੇਦਾਰ ਸੀ ਜਾਂ ਕੋਈ ਆਸ ਗੁਆਂਢ ਦੇ ਸੀ, ਉਹ ਸਾਰੇ ਉਹਦੇ ਬਾਰੇ ਦੱਸਦੇ ਆ ਕਿ ਜੈਰੀ ਇਹੋ ਜਿਹਾ ਹੈ ਹੀ ਨਹੀਂ ਸੀ, ਉਹਦਾ ਬੰਦਾ ਹੀ ਬਹੁਤ ਨਾਈਸ ਸੀ। ਇਹਦੀ ਕੁੜੀ ਹੈਦਰ ਨੇ ਬਿਆਨ ਦਿੱਤਾ ਕਿ ਹਾਂ ਅਸੀਂ ਉਹਨੂੰ ਮਾਰਿਆ ਹੈ, ਸਾਰੇ ਯਾਰਾਂ ਦੋਸਤਾਂ ਨੇ ਰਲ ਕੇ, ਤੇ ਮੈਂ ਵੀ ਉਹਨੂੰ ਮਾਰਿਆ ਹੈ, ਮੈਂ ਵੀ ਉਹਦੇ ਬੈਟ ਮਾਰੇ ਸੀ ਬੇਸਬਾਲ, ਤੇ ਉਹ ਅਸੀਂ ਮਾਰ ਕੇ ਸਿੱਟ ਕੇ ਆਏ ਸੀ। ਤੇ ਉਹ ਦੱਸ ਦਿੰਦੀ ਆ ਹਾਂ ਅਸੀਂ ਮਾਰਿਆ, ਪਰ ਆਪਦੀ ਮਾਂ ਦਾ ਨਾਂ ਨਹੀਂ ਲੈਂਦੀ। ਤੇ ਕੋਰਟ ਦੇ ਵਿੱਚੋਂ ਫੈਸਲਾ ਆ ਜਾਂਦਾ, ਇਹਦੀ ਮਾਂ ਨੂੰ ਬੱਚਿਆਂ ਤੋਂ ਗਲਤ ਕੰਮ ਕਰਾਉਣ 'ਤੇ ਕੇਸ ਪਾ ਕੇ ਤੇ ਉਹਨੂੰ ਉਮਰ ਭਰ ਦੀ ਕੈਦ ਹੁੰਦੀ ਆ। ਤੇ ਜੈਫ ਨੂੰ 50 ਸਾਲਾਂ ਦੀ ਕੈਦ ਹੁੰਦੀ ਆ, ਤੇ ਉਹਨੂੰ 2021 ਦੇ ਵਿੱਚ ਬੇਲ ਮਿਲੀ। ਜਿਹੜੀ ਇਹਦੀ ਕੁੜੀ ਹੈਦਰ ਤੇ ਉਹਦੀ ਦੋਸਤ ਮਰੀਅਮ, ਉਹਨਾਂ ਨੂੰ 22 ਸਾਲ ਦੀ ਕੈਦ ਹੁੰਦੀ ਆ। ਜਿਹੜੇ ਇਹਨਾਂ ਦੇ ਹੋਰ 2 ਦੋਸਤ ਸੀਗੇ, ਨਾਬਾਲਿਗ ਸੀ, ਉਹਨਾਂ ਨੂੰ ਵੀ ਥੋੜ੍ਹੀ ਸਜ਼ਾ ਹੁੰਦੀ ਹੈ। ਹੁਣ ਆਪਾਂ ਕਹਿੰਦੇ ਆ ਕਿ ਔਰਤ ਦਾ ਦੇਵੀ ਦਾ ਰੂਪ ਹੁੰਦੀ ਹੈ, ਪਰ ਨਹੀਂ, 5 ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਇੱਥੇ ਬਾਬਰਾ ਵਰਗੀਆਂ ਡਾਇਨਾਂ ਵੀ ਰਹਿੰਦੀਆਂ। ਤੁਸੀਂ ਇਹਦੇ ਚਿਹਰੇ ਤੋਂ ਅੰਦਾਜ਼ਾ ਲਾਓ ਵੀ ਇਹਨੇ ਜੋ ਕੀਤਾ ਉਹਨੂੰ ਇਹਦਾ ਦੁੱਖ ਹੈ ਕਿ ਨਹੀਂ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ ਜ਼ਰੂਰ। ਜੇ ਚੰਗੀ ਲੱਗੀ ਤਾਂ ਸ਼ੇਅਰ ਵੀ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਵਿੱਚ। ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ। ਧੰਨਵਾਦ।